ਉਹਨਾਂ ਨੇ ਲੀਡਰਸ਼ਿਪ ਨਹੀਂ ਪਾਈ ਕਹਿੰਦੇ ਹੁਣ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੁਣ ਤੁਹਾਡੇ ਪਿੰਡ ਦੇ ਵਿੱਚ ਤੁਸੀਂ ਇਹ ਦੱਸੋਗੇ ਵੀ ਇਹ ਵੀ ਤਾਂ ਪਾਰਟੀ ਨੂੰ ਕੀ ਆ ਇਹ ਮਜੀਦ ਨੂੰ ਨਹੀਂ ਅਸੀਂ ਉਹਨਾਂ ਬੰਦੇ ਦੀ ਆਪਕੇ ਦੁਨੀਆ ਦੇ ਬੰਦੇ ਨਹੀਂ ਆਉਂਦੇ ਇੱਕ ਦੂਜੇ ਦੇ ਖਿਲਾਫ ਨਹੀਂ ਨਾ ਆਪਣੇ ਇੰਨੀ ਦੇਰ ਵਿਆਹ ਕੱਢ ਕੇ ਇੱਧਰ ਕਿੱਧਰ ਹੁਣ ਮਾਰਿਆ ਹੁਣ ਇੱਥੇ ਇਹਨਾਂ ਨੇ ਉਹ ਫੇਰ ਕੇ ਉਹ ਮਾਰੇ ਆ 70 ਬਣ ਜਾਣਾ ਇਹਦਾ ਨਾਮ ਕੀ ਹੈ ਬਈ ਫਰਮਾਲਾ